ਤਾਂ ਪਹਾੜਾਂ ਦੇ ਵਿੱਚ ਖੜਿਆ ਇਹ ਟਰੱਕ ਅਚਾਨਕ ਜਿਸ ਦੇ ਅੰਦਰੋਂ ਧੂਆਂ ਨਿਕਲਣ ਲੱਗ ਪੈਂਦਾ ਏ, ਦੇਖਦੇ ਹੀ ਦੇਖਦੇ ਲੱਖਾਂ ਰੁਪਏ ਦਾ ਇਹ ਟਰੱਕ ਸੜ ਕੇ ਸਵਾਹ ਹੋ ਜਾਂਦਾ ਏ। ਤਾਂ ਪਹਾੜਾਂ ਦੇ ਵਿੱਚ ਵਾਦੀਆਂ ਦੇ ਵਿੱਚ ਖੜਿਆ ਹੋਇਆ ਇਹ ਟਰੱਕ ਸੜਕ ਕਿਨਾਰੇ ਖੜਿਆ ਹੋਇਆ ਸੀ, ਅਚਾਨਕ ਰਾਹਗੀਰਾਂ ਨੇ ਟਰੱਕ ਦੇ ਅੰਦਰੋਂ ਧੂਆਂ ਨਿਕਲਦਾ ਹੋਇਆ ਦੇਖਿਆ। ਚਿੱਟੇ ਰੰਗ ਦਾ ਧੂਆਂ ਜਿਵੇਂ ਹੀ ਕੈਬਿਨ ਦੇ ਵਿੱਚੋਂ ਨਿਕਲਣਾ ਸ਼ੁਰੂ ਹੁੰਦਾ ਏ, ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਸੱਦ ਲਿਆ ਗਿਆ। ਜਦੋਂ ਤੱਕ ਫਾਇਰ ਬ੍ਰਿਗੇਡ ਪਹੁੰਚੀ ਉਹ ਧੂਆਂ ਅੱਗ ਦਾ ਰੂਪ ਧਾਰਨ ਕਰ ਚੁੱਕਾ ਸੀ, ਜਿਸ ਕਰਕੇ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਸ ਵੇਲੇ ਇਸ ਟਰੱਕ ਦੇ ਵਿੱਚ ਅੱਗ ਲੱਗੀ ਤਾਂ ਟਰੱਕ ਦੇ ਅੰਦਰ ਕੋਈ ਵੀ ਮੌਜੂਦ ਨਹੀਂ ਸੀ। ਇਹ ਕਿਸ ਦਾ ਟਰੱਕ ਹੈ, ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਟਰੱਕ ਦਾ। ਤਾਂ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਟਰੱਕ ਦਾ ਮਾਲਕ ਲੱਭ ਜਾਵੇ ਜਾਂ ਫਿਰ ਇਸਦਾ ਡਰਾਈਵਰ ਸੀ ਉਹ ਲੱਭ ਜਾਵੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਪਹਾੜਾਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਿਮਾਚਲ ਦੇ ਪਹਾੜਾਂ ਅੰਦਰ ਹਿਮਾਚਲ ਨੰਬਰ ਦਾ ਇਹ ਟਰੱਕ ਜਿਹੜਾ ਕਿ ਸੜਕ ਕਿਨਾਰੇ ਖੜਿਆ ਹੋਇਆ ਸੀ, ਅਚਾਨਕ ਇਸ ਟਰੱਕ ਨੂੰ ਅੱਗ ਪੈ ਗਈ। ਅੱਗ ਲੱਗਣ ਦੇ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਅੱਗ ਲੱਗੀ ਦੇਖ ਦੂਜੇ ਪਾਸੇ ਆ ਰਹੀਆਂ ਗੱਡੀਆਂ ਵੀ ਪਿੱਛੇ ਹੀ ਰੋਕ ਦਿੱਤੀਆਂ ਗਈਆਂ, ਕਿਉਂਕਿ ਇਸ ਟਰੱਕ ਦੇ ਅੰਦਰ ਕਿਸੇ ਵੇਲੇ ਵੀ ਧਮਾਕਾ ਹੋ ਸਕਦਾ ਸੀ। ਤਾਂ ਕਰਕੇ ਜਿਹੜੀ ਸਾਵਧਾਨੀ ਵਰਤਦੇ ਹੋਏ ਗੱਡੀਆਂ ਨੂੰ ਪਿੱਛੇ ਰੋਕ ਦਿੱਤਾ ਗਿਆ, ਅਤੇ ਇਸ ਟਰੱਕ ਦੇ ਵਿੱਚ ਜਦੋਂ ਤੱਕ ਅੱਗ ਨਹੀਂ ਬੁਝੀ ਉਦੋਂ ਤੱਕ ਗੱਡੀਆਂ ਦਾ ਜਾਮ ਨਹੀਂ ਖੁੱਲਿਆ, ਜਿਸ ਕਰਕੇ ਪੂਰੀ ਸੜਕ 'ਤੇ ਲੰਮਾ ਜਾਮ ਲੱਗ ਗਿਆ। ਪਰ ਤਸਵੀਰਾਂ ਦੇਖੋ ਕਿੰਨੀਆਂ ਭਿਆਨਕ ਨੇ। ਦੱਸ ਦਈਏ ਕਿ ਹਿਮਾਚਲ ਦੇ ਪੰਡੋਰ ਡੈਮ ਦੇ ਕੋਲ ਇਹ ਜਿਹੜਾ ਟਰੱਕ ਹੈ ਖੜਿਆ ਹੋਇਆ ਸੀ। ਇਸ ਦੇ ਟਰੱਕ ਜਿਹੜੇ ਕਿ ਅੱਗ ਲੱਗੀ ਹੈ ਉਸਦਾ ਕਾਰਨ ਨਹੀਂ ਪਤਾ ਚੱਲ ਸਕਿਆ, ਪਰ ਟਰੱਕ ਦੇ ਅੰਦਰ ਡਰਾਈਵਰ ਸੀ ਉਹ ਵੀ ਲਾਪਤਾ ਦੱਸਿਆ ਜਾ ਰਿਹਾ, ਇਹ ਪਤਾ ਨਹੀਂ ਚੱਲਿਆ ਹਲੇ। ਪੁਲਿਸ ਹੈ ਜਿਹੜੀ ਪੰਡੋਰ ਡੈਮ ਦੀ, ਜਿਹੜੇ ਪੰਡੋਰ ਇਲਾਕੇ ਦੀ ਪੁਲਿਸ ਹੈ, ਮੌਕੇ 'ਤੇ ਪਹੁੰਚ ਕੇ ਮੋਰਚਾ ਸੰਭਾਲਿਆ ਗਿਆ ਹੈ ਅਤੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਕੀਤਾ ਜਾ ਰਿਹਾ। ਤਾਂ ਗਰਮੀ ਦੇਖੋ, ਚਾਹੇ ਉਹ ਪੰਜਾਬ ਹੋਵੇ ਚਾਹੇ ਹਿਮਾਚਲ, ਦੋਨੇ ਪਾਸੇ ਜਿਹੜੀ ਗੱਡੀਆਂ ਨੇ ਜਿਹੜੇ ਵਾਹਨ ਨੇ ਉਹ ਗਰਮੀ ਨਹੀਂ ਝੱਲ ਪਾ ਰਹੇ। ਹਾਲਾਂਕਿ ਇਸ ਟਰੱਕ ਦੇ ਵਿੱਚ ਕਿਸ ਕਾਰਨ ਅੱਗ ਲੱਗੀ, ਕੀ ਇਸ ਟਰੱਕ ਨੂੰ ਕਿਸੇ ਨੇ ਜਾਣ ਬੁੱਝ ਕੇ ਅੱਗ ਲਾਈ ਜਾਂ ਫਿਰ ਕੋਈ ਟੈਕਨੀਕਲ ਪ੍ਰੋਬਲਮ ਸੀ, ਇਹ ਹੁਣ ਤੱਕ ਸਾਹਮਣੇ ਨਹੀਂ ਆਇਆ। ਪਰ ਗਰਮੀਆਂ ਦੇ ਵਿੱਚ ਅੱਗ ਲੱਗਣ ਦੇ ਜਿਹੜੇ ਹਾਦਸੇ ਨੇ ਉਹ ਲਗਾਤਾਰ ਵੱਧਦੇ ਦਿਖਾਈ ਦੇ ਰਹੇ ਨੇ, ਕਿਉਂਕਿ ਤਾਪਮਾਨ ਵੀ ਬੇਹੱਦ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਤਾਂ ਖੜ੍ਹੇ ਟਰੱਕ ਨੂੰ ਅੱਗ ਲੱਗੀ ਹੈ, ਦੇਖੋ ਇਹ ਤਸਵੀਰਾਂ ਜੋ ਹਿਮਾਚਲ ਦੇ ਪੰਡੋਰ ਇਲਾਕੇ ਤੋਂ ਸਾਹਮਣੇ ਆ ਰਹੀਆਂ ਨੇ। ਤਾਂ ਪਹਾੜਾਂ ਦੇ ਵਿੱਚ ਖੜਿਆ ਇਹ ਟਰੱਕ ਅਚਾਨਕ ਜਿਸ ਦੇ ਅੰਦਰੋਂ ਧੂਆਂ ਨਿਕਲਣ ਲੱਗ ਪੈਂਦਾ ਏ, ਦੇਖਦੇ ਹੀ ਦੇਖਦੇ ਲੱਖਾਂ ਰੁਪਏ ਦਾ ਇਹ ਟਰੱਕ ਸੜ ਕੇ ਸਵਾਹ ਹੋ ਜਾਂਦਾ ਏ। ਤਾਂ ਪਹਾੜਾਂ ਦੇ ਵਿੱਚ ਵਾਦੀਆਂ ਦੇ ਵਿੱਚ ਖੜਿਆ ਹੋਇਆ ਇਹ ਟਰੱਕ ਸੜਕ ਕਿਨਾਰੇ ਖੜਿਆ ਹੋਇਆ ਸੀ, ਅਚਾਨਕ ਰਾਹਗੀਰਾਂ ਨੇ ਟਰੱਕ ਦੇ ਅੰਦਰੋਂ ਧੂਆਂ ਨਿਕਲਦਾ ਹੋਇਆ ਦੇਖਿਆ। ਚਿੱਟੇ ਰੰਗ ਦਾ ਧੂਆਂ ਜਿਵੇਂ ਹੀ ਕੈਬਿਨ ਦੇ ਵਿੱਚੋਂ ਨਿਕਲਣਾ ਸ਼ੁਰੂ ਹੁੰਦਾ ਏ, ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਸੱਦ ਲਿਆ ਗਿਆ। ਜਦੋਂ ਤੱਕ ਫਾਇਰ ਬ੍ਰਿਗੇਡ ਪਹੁੰਚੀ ਉਹ ਧੂਆਂ ਅੱਗ ਦਾ ਰੂਪ ਧਾਰਨ ਕਰ ਚੁੱਕਾ ਸੀ, ਜਿਸ ਕਰਕੇ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਸ ਵੇਲੇ ਇਸ ਟਰੱਕ ਦੇ ਵਿੱਚ ਅੱਗ ਲੱਗੀ ਤਾਂ ਟਰੱਕ ਦੇ ਅੰਦਰ ਕੋਈ ਵੀ ਮੌਜੂਦ ਨਹੀਂ ਸੀ। ਇਹ ਕਿਸ ਦਾ ਟਰੱਕ ਹੈ, ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਟਰੱਕ ਦਾ। ਤਾਂ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਟਰੱਕ ਦਾ ਮਾਲਕ ਲੱਭ ਜਾਵੇ ਜਾਂ ਫਿਰ ਇਸਦਾ ਡਰਾਈਵਰ ਸੀ ਉਹ ਲੱਭ ਜਾਵੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਪਹਾੜਾਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਿਮਾਚਲ ਦੇ ਪਹਾੜਾਂ ਅੰਦਰ ਹਿਮਾਚਲ ਨੰਬਰ ਦਾ ਇਹ ਟਰੱਕ
ਜਿਹੜਾ ਕਿ ਸੜਕ ਕਿਨਾਰੇ ਖੜਿਆ ਹੋਇਆ ਸੀ। ਅਚਾਨਕ ਇਸ ਟਰੱਕ ਨੂੰ ਅੱਗ ਪੈ ਗਈ। ਅੱਗ ਲੱਗਣ ਦੇ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਅੱਗ ਲੱਗੀ ਦੇਖ ਦੂਜੇ ਪਾਸੇ ਆ ਰਹੀਆਂ ਗੱਡੀਆਂ ਵੀ ਪਿੱਛੇ ਹੀ ਰੋਕ ਦਿੱਤੀਆਂ ਗਈਆਂ, ਕਿਉਂਕਿ ਇਸ ਟਰੱਕ ਦੇ ਅੰਦਰ ਕਿਸੇ ਵੇਲੇ ਵੀ ਧਮਾਕਾ ਹੋ ਸਕਦਾ ਸੀ। ਤਾਂ ਕਰਕੇ ਜਿਹੜੀ ਸਾਵਧਾਨੀ ਵਰਤਦੇ ਹੋਏ ਗੱਡੀਆਂ ਨੂੰ ਪਿੱਛੇ ਹੀ ਰੋਕ ਦਿੱਤਾ ਗਿਆ ਅਤੇ ਇਸ ਟਰੱਕ ਦੇ ਵਿੱਚ ਜਦੋਂ ਤੱਕ ਅੱਗ ਨਹੀਂ ਬੁਝੀ ਉਦੋਂ ਤੱਕ ਗੱਡੀਆਂ ਦਾ ਜਾਮ ਨਹੀਂ ਖੁੱਲਿਆ, ਜਿਸ ਕਰਕੇ ਪੂਰੀ ਸੜਕ 'ਤੇ ਲੰਮਾ ਜਾਮ ਲੱਗ ਗਿਆ। ਪਰ ਤਸਵੀਰਾਂ ਦੇਖੋ ਕਿੰਨੀਆਂ ਭਿਆਨਕ ਨੇ। ਦੱਸ ਦਈਏ ਕਿ ਹਿਮਾਚਲ ਦੇ ਪੰਡੋਰ ਡੈਮ ਦੇ ਕੋਲ ਇਹ ਜਿਹੜਾ ਟਰੱਕ ਹੈ ਖੜਿਆ ਹੋਇਆ ਸੀ। ਇਸ ਦੇ ਟਰੱਕ ਜਿਹੜੇ ਕਿ ਅੱਗ ਲੱਗੀ ਆ ਉਸਦਾ ਕਾਰਨ ਨਹੀਂ ਪਤਾ ਚੱਲ ਸਕਿਆ, ਪਰ ਟਰੱਕ ਦੇ ਅੰਦਰ ਡਰਾਈਵਰ ਸੀ ਉਹ ਵੀ ਲਾਪਤਾ ਦੱਸਿਆ ਜਾ ਰਿਹਾ, ਇਹ ਪਤਾ ਨਹੀਂ ਚੱਲਿਆ ਹਾਲੇ। ਪੁਲਿਸ ਹੈ ਜਿਹੜੀ ਪੰਡੋਰ ਡੈਮ ਦੀ, ਜਿਹੜੇ ਪੰਡੋਰ ਇਲਾਕੇ ਦੀ ਪੁਲਿਸ ਹੈ, ਮੌਕੇ 'ਤੇ ਪਹੁੰਚ ਕੇ ਮੋਰਚਾ ਸੰਭਾਲਿਆ ਗਿਆ ਹੈ ਅਤੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਕੀਤਾ ਜਾ ਰਿਹਾ। ਤਾਂ ਗਰਮੀ ਦੇਖੋ, ਚਾਹੇ ਉਹ ਪੰਜਾਬ ਹੋਵੇ ਚਾਹੇ ਹਿਮਾਚਲ, ਦੋਨੇ ਪਾਸੇ ਜਿਹੜੀ ਗੱਡੀਆਂ ਨੇ ਜਿਹੜੇ ਵਾਹਨ ਨੇ ਉਹ ਗਰਮੀ ਨਹੀਂ ਝੱਲ ਪਾ ਰਹੇ। ਹਾਲਾਂਕਿ ਇਸ ਟਰੱਕ ਦੇ ਵਿੱਚ ਕਿਸ ਕਾਰਨ ਅੱਗ ਲੱਗੀ, ਕੀ ਇਸ ਟਰੱਕ ਨੂੰ ਕਿਸੇ ਨੇ ਜਾਣ ਬੁੱਝ ਕੇ ਅੱਗ ਲਾਈ ਜਾਂ ਫਿਰ ਕੋਈ ਟੈਕਨੀਕਲ ਪ੍ਰੋਬਲਮ ਸੀ, ਇਹ ਹੁਣ ਤੱਕ ਸਾਹਮਣੇ ਨਹੀਂ ਆਇਆ। ਪਰ ਗਰਮੀਆਂ ਦੇ ਵਿੱਚ ਅੱਗ ਲੱਗਣ ਦੇ ਜਿਹੜੇ ਹਾਦਸੇ ਨੇ ਉਹ ਲਗਾਤਾਰ ਵੱਧਦੇ ਦਿਖਾਈ ਦੇ ਰਹੇ ਨੇ, ਕਿਉਂਕਿ ਤਾਪਮਾਨ ਵੀ ਬੇਹੱਦ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਤਾਂ ਖੜ੍ਹੇ ਟਰੱਕ ਨੂੰ ਅੱਗ ਲੱਗੀ ਹੈ, ਦੇਖੋ ਇਹ ਤਸਵੀਰਾਂ ਜੋ ਹਿਮਾਚਲ ਦੇ ਪੰਡੋਰ ਇਲਾਕੇ ਤੋਂ ਸਾਹਮਣੇ ਆ ਰਹੀਆਂ ਨੇ।